सतनाम श्री वाहेगुरु साहेब जीओ सिख मत सब बुद्ध तुम्हारी मंदर शावा तेरे तुझ बिन अवर न जाना मेरे साहेबा गुण गावा नित तेरे पदद पावन भगत वत्सल कृपा निधान दसां पातशाहियां दी जोत तखत चवर छत्र दे मालक साहिब श्री गुरु ग्रंथ साहिब जी महाराज सतगुरां दी पावन पवित्र हजूरी अंदर जुड़ बैठी गुरु रूप गुरु खालसा साध संगत जीओ आप सरबत संगतां महापुरखां दे सहयोग सत और दयाल पुरे वाले सत्कारे योग महापुरश तिन्हां दे सहयोग सदका ए महान जोड़ मेला धन बाबा वीर सिंह जी नरंगाबाद वालियां दा बड़े प्रेम उत्साह दे नाल मना रहे हो। कुछ कहण दा यतन करां, एक वारी सारियां संगतां रसना करो पवित्र गज के फतेह बुलाओ जी। वाहे गुरु जी का खालसा वाहे गुरु जी की फतेह। गुरबाणी मुताबक नाम जपण वाले दियां 21 कुलां तर जांदियां ने। गुरबाणी मुताबक नाम जपण वाले दी जिवें जिवें दिन बतीत हुंदे ने उवें उवें उहदा तेज प्रताप वधदा जांदा है। देखो दुनियावी बंदे दुनियावी लोक राजे महाराजे जिउंदे जी उहनां दा वी प्रताप बहुत हुंदा है ते बादशाहां नूं दुनिया अंदर दूजे रब कह के लोग वड्याई दिंदे जो चाहुण कर सकदे है जिन्नू फड़ के अंदर देना दे सकदे है जिन्नू छड़ना चाहुण छड़ सकदे है। पर जदों इन्हां तों इन्हां दी ताकत खुस जांदी है ते दिनों दिन एक कख वांग धरती उपर रोल जांदे है। नाम जपण वाले महापुरखां दा फर्क है। सत्कारयोग बाबा जी बैठे ने दयालपुर वाले महापुरख संत बाबा चरण सिंह जी उथे सत्कारयोग महापुरख संत बाबा अवतार सिंह जी सुर सिंह वाले उन्हां वालों उन्हां दे सत्कारयोग सपुत्र बाबा प्रेम सिंह जी बैठे ने। गुरबाणी मुताबक दिन दिन चढ़े सवाया नानक होत ना घाट। नाम जपण वाले दा प्रताप जिवें जिवें दिन बतीत होणगे उवें उवें वधदा जावेगा। पुराने समय तुसी देखो बाबा जी दे दमदमे सिर्फ एक एक कमरा हुंदा सी। अज वड्डे गुरु घर बने ने एडे वड्डे सरोवर बने ने
ਇਹ ਵੀ ਕੁਝ ਨਹੀਂ, ਜਿਵੇਂ ਜਿਵੇਂ ਦਿਨ ਬਤੀਤ ਹੋਣਗੇ ਇਸ ਤੋਂ ਵੀ ਵੱਧ ਪ੍ਰਤਾਪ ਵੱਧਦਾ ਜਾਵੇਗਾ। ਗੁਰਬਾਣੀ ਕਹਿੰਦੀ ਹੈ ਕਿ ਨਾਮ ਜਪਣ ਵਾਲੇ ਦੀਆਂ ਰੱਬ 21 ਕੁਲਾਂ ਤਾਰ ਦਿੰਦਾ ਹੈ। ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਤੇ ਮਹਾਰਾਜ ਜੀ ਬਾਣੀ ਵਿੱਚ ਲਿਖਦੇ ਨੇ ਪ੍ਰਹਿਲਾਦ ਜਨ ਕੇ 21 ਕੁੱਲ ਉਧਾਰੇ। ਜਦੋਂ ਅਸੀਂ ਕਬੀਰ ਸਾਹਿਬ ਨੂੰ ਪੜ੍ਹਦੇ ਤੇ ਕਬੀਰ ਸਾਹਿਬ ਕਹਿੰਦੇ ਕਬੀਰ ਸੋਈ ਕੁੱਲ ਭਲੀ ਜਾ ਕੁੱਲ ਹਰ ਕੋ ਦਾਸ, ਜਿਹ ਕੁੱਲ ਦਾਸ ਨਾ ਉਪਜੈ ਸੋ ਕੁੱਲ ਢਾਕ ਪਲਾਸ। ਉਹੀ ਕੁੱਲ ਭਲੀ ਹੈ ਜਿਹਦੇ ਵਿੱਚ ਰੱਬ ਦਾ ਪਿਆਰਾ ਪ੍ਰਗਟ ਹੁੰਦਾ ਹੈ ਤੇ ਜਿਸ ਪਰਿਵਾਰ ਵਿੱਚ, ਜਿਸ ਫੈਮਿਲੀ ਵਿੱਚ, ਜਿਸ ਟੱਬਰ ਵਿੱਚ ਰੱਬ ਦਾ ਪਿਆਰਾ ਨਹੀਂ ਪੈਦਾ ਹੁੰਦਾ, ਉਹ ਕੁੱਲ ਉਹ ਪਰਿਵਾਰ ਤੇ ਏਡੀ ਨਿਕੰਮੀ ਹੈ। ਜਿਵੇਂ ਕਹਿੰਦੇ ਨੇ ਨਿਕੰਮੇ ਰੁੱਖ ਢਾਕਾ ਦਾ ਹੁੰਦੇ ਨੇ, ਜਾਂ ਪਲਾ ਹੁੰਦਾ ਹੈ ਜਾਂ ਢੱਕ ਦਾ ਪੱਤਾ ਹੁੰਦਾ ਹੈ। ਭਾਈ ਸਾਹਿਬ, ਭਾਈ ਗੁਰਦਾਸ ਸਾਹਿਬ ਜੀ ਮਾਂ ਨੂੰ ਤਾੜਨਾ ਕਰਦੇ ਹੋਏ ਕਹਿੰਦੇ ਨੇ ਕਿ ਮਾਂ ਜੰਮਣ ਤੇ ਲੱਗੀ ਹੈ ਪਰ ਵੇਖੀ ਕਿਸੇ ਸੰਤ ਨੂੰ ਜੰਮੀ, ਕਿਸੇ ਸੂਰਮੇ ਨੂੰ ਜੰਮੀ ਜਾਂ ਕਿਸੇ ਦਾਨੀ ਨੂੰ ਜੰਮੀ। ਤੁਲਸੀ ਦਾਸ ਜੀ ਬਹੁਤ ਵੱਡੇ ਪਰਮਾਤਮਾ ਦੇ ਪੰਥ ਦੇ ਪਿਆਰੇ ਹੋਏ ਨੇ। ਬਨਾਰਸ ਦੇ ਵਿੱਚ ਉਹਨਾਂ ਨੂੰ ਗੋ ਸਵਾਮੀ ਬ੍ਰਹਮ ਗਿਆਨੀ ਕਹਿ ਕੇ ਯਾਦ ਕੀਤਾ ਜਾਂਦਾ ਹੈ। ਉਹਨਾਂ ਦਾ ਇੱਕ ਦੋਹਰਾ ਬੜਾ ਪ੍ਰਸਿੱਧ ਹੈ, ਰਮਾਇਣ ਦਾ ਦੋਹਰਾ ਹਰ ਕਵੀਸ਼ਰ ਬੋਲਦਾ ਹੈ, ਹਰ ਢਾਡੀ ਬੋਲਦਾ ਹੈ। ਜਨਨੀ ਜਨੇ ਤਾਂ ਭਗਤ ਜਨ, ਕਹਿ ਦਾਤਾ ਕਹਿ ਸੂਰ, ਨਾਹੇ ਤਾਂ ਜਨਨੀ ਬਾਂਝ ਰਹੇ ਕਾਹੇ ਗਵਾਵੇ ਨੂਰ। ਜਨਨੀ ਕਹਿੰਦੇ ਮਾਂ ਨੂੰ, ਜੰਮਣ ਵਾਲੀ ਨੂੰ, ਜਨਕ ਕਹਿੰਦੇ ਜੰਮਣ ਵਾਲੇ ਨੂੰ, ਪਿਓ ਨੂੰ ਜਨਨੀ ਕਹਿੰਦੇ ਜੰਮਣ ਵਾਲੀ। ਜੰਮਣਾ ਹੈ ਤਾਂ ਸੂਰਮਾ ਜੰਮ, ਦਾਨੀ ਜੰਮ, ਭਗਤ ਜੰਮ। ਜਿਹੜੀ ਮਾਂ ਗੁਰੂ ਘਰ ਨੂੰ ਵੀ ਨਾ ਮੰਨਦੀ ਉਸ ਕੁੱਲ ਦੇ ਵਿੱਚ, ਉਸ ਗਰਭ ਦੇ ਵਿੱਚ ਗੁਰਬਾਣੀ ਕਹਿੰਦੀ ਹੈ ਕੋਈ ਚੰਗੀ ਰੂਹ ਨਹੀਂ ਜੰਮੇਗੀ। ਗੁਰਬਾਣੀ ਤੇ ਇੱਥੋਂ ਤੱਕ ਕਹਿੰਦੀ ਜਿਹੜੀ ਮਾਂ ਬਾਣੀ ਨਹੀਂ ਪੜ੍ਹਦੀ, ਅੰਮ੍ਰਿਤ ਨਹੀਂ ਛਕਦੀ, ਗੁਰਦੁਆਰੇ ਨਹੀਂ ਜਾਂਦੀ, ਸੇਵਾ ਨਹੀਂ ਕਰਦੀ, ਸਿਮਰਨ ਨਹੀਂ ਕਰਦੀ, ਉਸ ਗਰਭ ਦੇ ਵਿੱਚੋਂ ਗੁਰਬਾਣੀ ਮੁਤਾਬਕ ਭੂਤ ਤੇ ਪ੍ਰੇਤ ਪੈਦਾ ਹੁੰਦੇ ਆ। ਕੋਈ ਬੰਦਾ ਨਹੀਂ ਜੰਮਦਾ, ਕੋਈ ਦੇਵਤਾ ਨਹੀਂ ਜੰਮਦਾ। ਸਤਿਗੁਰੂ ਜੀ ਦਾ ਪਵਿੱਤਰ ਬਚਨ ਹੈ, ਪੁੱਛਿਆ ਗਰੀਬ ਨਵਾਜ ਕਾਲਯੁਗ ਦੇ ਵਿੱਚ ਲੋਕ ਇੰਨੇ ਮਾੜੇ ਕਿਉਂ ਹੋ ਗਏ ਆ, ਇੰਨੀ ਬਿਰਤੀ ਗੰਦੀ ਕਿਉਂ ਆ ਲੋਕਾਂ ਦੀ। ਮਹਾਰਾਜ ਕਹਿੰਦੇ ਕਲੀ ਅੰਦਰ ਨਾਨਕ ਜਿਨ੍ਹਾਂ ਦਾ ਅਵਤਾਰ। ਕਹਿੰਦੇ ਕਾਲਯੁਗ ਦੇ ਵਿੱਚ ਜੰਮਦੇ ਹੀ ਭੂਤ ਪ੍ਰੇਤ, ਧੀ ਜਨੂਰੀ, ਪੁੱਤ ਜਨੂਰਾ, ਜੋਰੂ ਜਿਨ੍ਹਾਂ ਦਾ ਸਰਕਾਰ। ਬਾਣੀ ਪੜ੍ਹਨੀ ਨਹੀਂ, ਜਦੋਂ ਸਾਰੀ ਦਿਹਾੜੀ
टीवी वेखी जाना ते अखां थाणी मां दे गर्भ विच जिहड़ा बच्चा बैठा उहने उहो करतूतां करनियां जिहड़ियां टीवी च आउंदियां। क्यों 90% बच्चे उत्ते उह असर रहिंदा जो मां देखदी आ, सुणदी आ, खांदी आ, सोचदी आ, उहदा वी असर पैंदा। क्यों मां दियां अखां दे नाल उहने ढिड च बैठे वेखणा, मां दे कन्नां दे नाल उहने ढिड च बैठे सुणना। भाई गुरदास ने आख्या दनियावी पिओ नूं जिहड़ा रब दा नां नहीं ना जपदा, एक जगह गुरबाणी कहिंदी है बच्चे नूं ना मार, जेड़ी औरत जेड़ा प्यो अपनी कुख दे विच बच्चे नू मारदा सब तो वड्डा पापी गुरबाणी ने उन्हूं मन्निया। गुरबाणी अंदर चार के पांच पाप मन्ने ने, ध्यान दियो, बामण कैली घात कंजका अणचारी का तान, फिटक फिटका कोट बदिया सदा सदा अपमान, पाहे एते जाहे ईश्वर नानका एक नाम, किसे संत नू मारना, गऊ नू मारना, कंजका कहिंदे लड़की नू मारना, ते अज केड़ा ग्रिस्ती आ जिदे घर जे लड़की होण वाली होवे ते उहनां नू टेंशन पै जांदी है जिदां परलो आउण वाली दुनिया ते, इन्ने दुखी हो जांदे ने जिदां सब कुछ ही उजड़ गया ते मथा उसे गुरु ग्रंथ नू टेकदे जिच जिदे विच लिखिया वा भंड जमी है, भंड निमी है, भंड मंगण भी आहो, ते महाराज की सोचदे होणगे वी कोई शर्म कर, तेरे वर्गा दुनिया विच अकिरत घण बंदा केड़ा होगा, नाले कुख च लड़की मार के आया नाले मैनू मथा टेकदा। बाणी कहिंदी है जिन्ने कुख विच चला बच्चा मार दिता, भावे लड़की है, चलो लड़के ते की मारने किसे ने, ओदे वर्गा पापी नहीं। ते दूजे बन्ने बाणी पता की कहिंदी है, जे ओहो ही बच्चा नलायक जमदा वा, ओहो ही बच्ची कुल नूं दाग लाउण वाली जमदी, ते बाणी कहिंदी है इह बाच किदां गया, इह तेरे ढिड चों निकल किदां आई, इह वी नाल ही कहिंदी है। बाणी कहिंदी है जिस मां ने मनमुख नूं जमिया नूं पुछदे ने मुच मुच गर्भ गए कीन बचिया, सुनिया सी के फलानी औरत दा गर्भ डिग गया, फलानी औरत दा गर्भ गिर गया, पर ए बेवकूफ ए मनमुख किदां तू जम दिता। दो गल्लां ने, एक बन्ने कहिंदे जे जम्मिया नहीं तू पापी है, दूजे बन्ने कहिंदे जे मनमुख जम्मिया ते जम किदां पिया। भाई गुरदास ने कमाल कर दिती, भाई गुरदास साहब जी कहिंदे ने हे मां, हे प्यो, इहदे नालों ते कहिंदे सप्पां दा टब्बर चंगा, आपदे जम के खा ते जांदे पर तुसी हुण जम ते हुण खाण जोगे नहीं, सारी उम्र दुख देणगे। एक मनमुख औरत दे गर्भ नालों ते कहिंदे सपनी चंगी है, जम के खा जांदी। भाई साहब दा बड़ा सोहना नगुरियां दे प्रति दृष्टांत है,
महाराज जी कहिंदे मां गब्बन जी जानदी पुत सुपुत होवे सुखदाई। मां गर्भवती अरदास करदी है कि पुत जम्मे, पुत ना जम्मे, सुपुत जम्मे, सुपुत किदां दा होवे सुख देण वाला। मां गब्बन जी जानदी पुत सुपुत होवे सुखदाई। कुपुत्तों धी चंगेरड़ी पर कर जाए वसाए ना। माड़ी माड़े पुत नालों ते कहिंदे धी चंगी आ, धी जम किसे दा घर वसाउंदी। इन्हां नलैकां ने ते अपना ही जाड़ देना वा, इन्हां किसे दा की वसाउणा ए, ते आपदा ही वेच वेच खा छड्डे, एडे अमली बन गए साडे। रोज दा 5000 दा नशा कित्थों पूरा करोगे इन्हां दा। ਇਹਦੇ ਨਾਲੋਂ ਪੁੱਤ ਨਾ ਜੰਮਦੀ, ਧੀ ਜੰਮਦੀ, ਘਰ ਤੇ ਵਸਾਉਂਦੀ ਨਾ ਅਗਲੇ ਦਾ, ਇਹ ਤੇ ਆਪਦਾ ਵੀ ਜਾੜੀ ਜਾਂਦੇ। ਫਿਰ ਕਹਿੰਦੇ ਜੀ ਸਰਕਾਰ ਬੜੀ ਮਾੜੀ, ਸਰਕਾਰ ਕਿਸੇ ਦੇ ਮੂੰਹ ਚ ਨੀ ਲਿਆ ਕੇ ਪਾਉਂਦੀ, ਵੀ ਤੂੰ ਤਕਾਲਾਂ ਨੂੰ ਉਹ ਖਾਰਾ ਨੀ ਪਾ ਕੇ ਦਿੰਦੀ ਵੀ ਪੈਗ ਲਾਇਆ ਕਰ, ਆਪ ਸਭ ਆਪ ਕਰਦਾ ਬੰਦਾ। ਜਦੋਂ ਅਸੀਂ ਗੁਰਦੁਆਰੇ ਆਉਣਾ ਹੀ ਨਹੀਂ, ਬੱਚਿਆਂ ਨੂੰ ਲੈ ਕੇ ਆਉਣਾ ਹੀ ਨਹੀਂ, ਇਹੋ ਜਿਹੀ ਜੰਮਣੇ, ਇਹੋ ਜਿਹੀ ਬਣਨੇ ਆ। ਕੁਪੁੱਤੋਂ ਧੀ ਚੰਗੇਰੜੀ ਪਰ ਕਰ ਜਾਏ ਵਸਾਏ ਨਾ ਆਈ। ਧੀ ਕਿਤੇ ਚੰਗੀ ਇਹੋ ਜਿਹੇ ਨਲੈਕ ਪੁੱਤ ਨਾਲ। ਫਿਰ ਸੋਚਦੇ ਜੇ ਧੀ ਮਾੜੀ ਨਿਕਲ ਆਈ, ਫਿਰ ਫਿਰ ਕਹਿੰਦੇ ਫਿਰ ਸਪਣੀ ਕਿਤੇ ਚੰਗੀ। ਕਹਿੰਦੇ ਜੀ ਸਪਣੀ ਚੰਗੀ ਨੀ, ਸਪਣੀ ਤੇ ਡੈਣ ਆ, ਡੈਣ ਉਹਨੂੰ ਕਹਿੰਦੇ ਜਿਹੜੇ ਆਪਣੇ ਖਾ ਜਾਵੇ, ਜਿਹੜੇ ਆਪਣੇ ਬੱਚਿਆਂ ਨੂੰ ਬਰਬਾਦ ਕਰਦੇ ਉਹਨੂੰ ਡੈਣ ਕਿਹਾ ਜਾਂਦਾ ਹੈ। ਕਹਿੰਦੇ ਨਹੀਂ ਕਿਤੇ ਚੰਗੀ ਹੈ, ਆਪਣੇ ਖਾ ਤੇ ਜਾਂਦੀ ਹੈ, ਆਪਾਂ ਤੇ ਹੁਣ ਜੰਮ ਬੈਠੇ ਪਤਾ ਨੀ ਕੀ ਇਹਨਾਂ ਨੇ ਕਰਨਾ ਦੁਨੀਆਂ। ਤਾਂ ਮਹਾਰਾਜ ਜੀ ਕਬੀਰ ਸਾਹਿਬ ਕਹਿੰਦੇ ਕਬੀਰ ਸੋਈ ਕੁੱਲ ਭਲੀ ਜਾ ਕੁੱਲ ਹਰ ਕੋ ਦਾਸ। ਰੱਬ ਦਾ ਪਿਆਰਾ ਤਾਂ ਜੰਮਦਾ ਜੇ ਮਾਂ ਪਿਓ ਬੰਦਗੀ ਕਰਨ। ਧੰਨ ਬਾਬਾ ਵੀਰ ਸਿੰਘ ਜੀ ਦਾ ਜਨਮ 1758 ਦੇ ਵਿੱਚ ਪਿੰਡ ਗੱਗੋ ਬੂਹੇ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਉਸ ਭਾਗ ਭਰੀ ਧਰਤੀ ਤੇ ਹੋਇਆ। ਪਿਤਾ ਦਾ ਨਾਂ ਸੀ ਭਾਈ ਸੇਵਾ ਸਿੰਘ। ਬੜੀ ਬੰਦਗੀ ਵਾਲੇ ਮਾਤਾ ਦਾ ਨਾਂ ਸੀ ਮਾਤਾ ਧਰਮ ਕੌਰ। ਪਿਓ ਇਹਨਾਂ ਦਾ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਦੇ ਵਿੱਚ ਖਾਲਸਾ ਫੌਜ ਦਾ ਸਿਪਾਹੀ ਸੀ ਤੇ ਪਿਸ਼ਾਵਰ ਦੀ ਮੁਲਤਾਨ ਦੀ ਜੰਗ ਦੇ ਵਿੱਚ ਉਹ ਲੜਿਆ ਵੀ ਹੈ। ਵਾਹਿਗੁਰੂ ਮੁਲਤਾਨ ਦੀ ਜੰਗ ਦੇ ਵਿੱਚ ਉਹ ਲੜਿਆ, ਸ਼ਹੀਦ ਹੋਇਆ। ਰਿਵਾਜ ਸੀ ਕਿ ਜੇ ਪਿਓ ਸ਼ਹੀਦ ਹੋ ਜੇ ਤੇ ਪੁੱਤ ਨੂੰ ਨੌਕਰੀ ਮਿਲ ਜਾਂਦੀ ਸੀ ਖਾਲਸਾ ਫੌਜ ਚ, ਲੈ ਲੈਂਦੇ ਸੀ ਵੀ ਖਾਨਦਾਨੀ ਸੂਰਮਾ। ਅੱਜ ਕੱਲ ਵੀ ਖਾਨਦਾਨ ਦੇਖੇ ਜਾਂਦੇ ਨੇ, ਨਸਲ ਬੜੀ ਮਾਇਨੇ ਰੱਖਦੀ ਹੈ। ਬੰਦਿਆਂ ਦੀ ਗੱਲ ਛੱਡੋ, ਮੱਝ ਲੈਣੀ ਹੋਵੇ, ਗਾਂ ਲੈਣੀ ਹੋਵੇ, ਅਗਲੇ ਨਸਲ ਵੇਹਦੇ ਉਹਦੀ ਲਹੂ ਬੜਾ ਅਸਰ ਕਰਦਾ ਹੈ। ਮਹਾਰਾਜੇ ਦਾ ਕਾਨੂੰਨ ਸੀ ਵੀ ਜੇ ਪਿਓ ਸ਼ਹੀਦ ਹੋਵੇ ਤੇ ਪੁੱਤ ਜ਼ਰੂਰ ਰੱਖਣਾ, ਇਹ ਲਹੂ ਬੜਾ ਪਵਿੱਤਰ ਹੈ, ਸੂਰਮੇ ਦਾ ਲਹੂ। ਬਾਬਾ ਵੀਰ ਸਿੰਘ ਜੀ ਫੌਜ ਵਿੱਚ ਭਰਤੀ ਹੋਏ, ਇਹਨਾਂ ਨੇ ਜੰਗਾਂ ਦੇ ਵਿੱਚ ਹਿੱਸਾ ਲਿਆ। ਕਸ਼ਮੀਰ ਦੀ ਤੇ ਪਿਸ਼ਾਵਰ ਦੀ ਜੰਗ ਦੇ ਵਿੱਚ ਲੜੇ।
ਬੜੀ ਬਾਣੀ ਪੜਨ ਵਾਲੇ ਸੀ। ਖਾਲਸਾ ਫੌਜ ਵਿੱਚ ਅੰਮ੍ਰਿਤ ਛਕਾਇਆ ਜਾਂਦਾ ਸੀ। ਇੱਕ ਘਟਨਾ ਹੋਈ ਜਿਹਨੇ ਜ਼ਿੰਦਗੀ ਤੇ ਬੜਾ ਡੂੰਘਾ ਅਸਰ ਪਾਇਆ। ਹਰ ਮਹਾਂਪੁਰਖ ਦੀ ਜ਼ਿੰਦਗੀ ਚ ਇੱਕ ਏਦਾਂ ਦੀ ਘਟਨਾ ਹੋਈ ਆ ਜਿਹਨੇ ਉਹਦੀ ਜ਼ਿੰਦਗੀ ਬਦਲ ਦਿੱਤੀ। ਬਾਬਾ ਬੰਦਾ ਸਿੰਘ ਬਹਾਦਰ ਨੇ ਗਰਭਵਤੀ ਹਿਰਨੀ ਮਾਰੀ ਹੈ, ਜ਼ਿੰਦਗੀ ਬਦਲ ਕੇ ਸਾਧ ਹੋ ਗਏ। ਮਹਾਤਮਾ ਬੁੱਧ ਨੇ ਇੱਕ ਨੌਜਵਾਨ ਦੇਖਿਆ, ਇੱਕ ਬਿਮਾਰ ਦੇਖਿਆ, ਇੱਕ ਬੁੱਢੇ ਦੀ ਮੌਤ ਦੇਖੀ। ਮਹਾਰਾਜਾ ਸੀ, ਰਾਜਕੁਮਾਰ ਸੀ, ਸਭ ਕੁਝ ਛੱਡ ਕੇ ਸਾਧ ਹੋ ਗਿਆ। ਭਾਈ ਸਾਹਿਬ ਭਾਈ ਵਿਧੀ ਚੰਦ ਸਾਹਿਬ ਦੀ ਜ਼ਿੰਦਗੀ ਭਾਈ ਅਦਲੀ ਨੇ ਬਦਲੀ। ਵਾਲਮੀਕ ਜੀ ਦੀ ਜ਼ਿੰਦਗੀ ਸੰਤਾਂ ਨੇ ਬਦਲੀ। ਇੰਨੀ ਬੰਦਗੀ ਕੀਤੀ, ਇੰਨੀ ਬੰਦਗੀ ਕੀਤੀ, ਸਰੀਰ ਤੇ ਮਿੱਟੀ ਜੰਮ ਗਈ, ਢੇਰ ਲੱਗ ਗਿਆ, ਕੀੜੀਆਂ ਨੇ ਘਰ ਪਾ ਲਏ। ਉਹਨੂੰ ਸੰਸਕ੍ਰਿਤ ਚ ਕਹਿੰਦੇ ਵਾਲਮੀਕੀ। ਜਿਸ ਜਗ੍ਹਾ ਕੀੜੀਆਂ ਦਾ ਭੌਣ ਹੋਵੇ ਨਾ ਤੇ ਉਹ ਭੌਣ ਉੱਚਾ ਬਣੀ ਜਾਵੇ ਉਹਨੂੰ ਕਹਿੰਦੇ ਸੰਸਕ੍ਰਿਤ ਚ ਵਾਲਮੀਕੀ। ਉਹਦਾ ਨਾਂ ਹੀ ਵਾਲਮੀਕ ਪੈ ਗਿਆ ਸਾਧ ਨੇ ਇੰਨੀ ਬੰਦਗੀ। ਹਰ ਸੰਤ ਦੀ ਜ਼ਿੰਦਗੀ ਦੇ ਵਿੱਚ ਐਸੀ ਘਟਨਾ ਹੁੰਦੀ ਜਿਹੜੀ ਜ਼ਿੰਦਗੀ ਬਦਲ ਦਿੰਦੀ। ਲੜਦੇ ਪਏ ਸੀ, ਲੜਦਿਆਂ ਲੜਦਿਆਂ ਦਾ ਖੰਡਾ ਟੁੱਟ ਗਿਆ, ਘੇਰੇ ਚ ਆ ਗਏ, ਨਿਹੱਥੇ ਹੋ ਗਏ। ਪਤਾ ਨਹੀਂ ਕਿਹੜੀ ਸ਼ਕਤੀ ਆਈ ਆ, ਗੰਮੀ ਸ਼ਕਤੀ, ਉਹਨੇ ਘੇਰੇ ਚੋ ਚੁੱਕ ਕੇ ਬਾਹਰ ਖੜਾ ਕਰਤਾ ਬਾਬਾ ਵੀਰ ਸਿੰਘ ਜੀ। ਇੰਨਾ ਮਨ ਤੇ ਅਸਰ ਪਿਆ, ਬਚਾਉਣ ਵਾਲਾ ਕੋਈ ਨਹੀਂ, ਸਾਥੀ ਕੋਈ ਨਹੀਂ, ਮੌਤ ਨਿਸ਼ਚਿਤ ਆ ਵੀ ਮਾਰਿਆ ਜਾਣਾ, ਘੇਰੇ ਚ ਆ ਗਿਆ, ਨਿਹੱਥਾ ਛੱਡਣਾ ਨਹੀਂ। ਪਰ ਕਿਸੇ ਅਗੰਮੀ ਸ਼ਕਤੀ ਨੇ ਚੁੱਕ ਕੇ ਬਾਹਰ ਖੜਾ ਕਰ ਦਿੱਤਾ। ਉਹ ਅਗੰਮੀ ਸ਼ਕਤੀ ਕਿਹੜੀ ਸੀ ਜਿਹਦੇ ਬਾਰੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਰੋਗਨ ਤੇ ਅਰ ਸੋਗਨ ਤੇ ਜਲ ਜੋਗਨ ਤੇ ਬਹੁ ਭਾਂਤ ਬਚਾ। ਸਤਰ ਅਨੇਕ ਚਲਾਵਤ ਘਾਵ, ਦੁਸ਼ਮਣ ਮਾਰਨਾ ਚਾਹੁੰਦਾ ਹੈ, ਦਾਲ ਆ ਕੇ ਬੈਠਾ, ਤਉ ਤਨ ਏਕ ਨਾ ਲਾਗਨ ਪਾਵੇ। ਰਾਖਤ ਹੈ ਆਪਣੋ ਘਰ ਦੇ ਕਰ, ਪਾਪ ਸਮੂਹ ਨਾ ਭੇਟਣ ਪਾਵੇ, ਔਰ ਕੀ ਬਾਤ ਕਹਾਂ ਕਹਿ ਤੋ, ਸੋ ਸੋ ਪੇਟ ਹੀ ਕੇ ਪਟ ਬੀਚ ਬਚਾ। ਇੱਕ ਸੰਤ ਦਾ ਨਾਂ ਹੈ, ਮਹਾਂਪੁਰਸ਼ ਦਾ, ਸੰਤ ਦਾ ਬਾਬਾ ਸਤ ਕਰਤਾ ਦਾਸ, ਉਹਨਾਂ ਦੇ ਦਰਸ਼ਨ ਕਰਨ ਵਾਸਤੇ ਗਿਆ। ਉਹਨਾਂ 18 ਸਾਲ ਇਸ ਸ਼ਬਦ ਦਾ ਮੋਟਰ ਤੇ ਅਭਿਆਸ ਕੀਤਾ ਕਿਸੇ ਬੰਬੀ ਤੇ। ਉਹਨਾਂ ਮੈਨੂੰ ਦੱਸਿਆ ਵੀ ਮੈਨੂੰ ਇਹਦੇ ਵਿੱਚੋਂ ਪ੍ਰਕਾਸ਼ ਹੋਇਆ, ਚਾਨਣ ਹੋਇਆ। ਜਿੰਨਾ ਚਿਰ ਕਿਸੇ ਸ਼ਬਦ ਵਿੱਚੋਂ ਪ੍ਰਕਾਸ਼ ਨਹੀਂ ਹੁੰਦਾ ਉਹਨਾਂ ਚਿਰ ਉਹ ਸ਼ਬਦ ਤੇਰਾ ਸਫਲ ਨਹੀਂ ਅਜੇ ਪੜਿਆ ਹੋਇਆ। ਇੰਨਾ ਅਭਿਆਸ ਕਰੋ ਕਿ ਸ਼ਬਦ ਵਿੱਚੋਂ ਪ੍ਰਕਾਸ਼ ਹੋ ਜਾਵੇ। ਮਨ ਤੇ ਗਹਿਰਾ ਅਸਰ ਪਿਆ, ਅਸਤੀਫਾ ਦੇ ਕੇ ਘਰੇ ਆ ਗਿਆ। ਕਹਿੰਦੇ ਹੁਣ ਉਹਨੂੰ ਲੱਭਣਾ ਵਾ ਜਿਹਨੇ ਦੁੱਖ ਚੋਂ ਬਚਾਇਆ, ਉਹ ਕਿਹੜੀ ਸ਼ਕਤੀ। ਘਰੇ ਆ ਗਏ, ਰੱਬ ਨੇ ਇੱਕ ਦਿਨ ਪਰਖ ਕੀਤੀ, ਕਰਦਾ ਹਰੇਕ ਦੀ ਮਿੰਟ ਮਿੰਟ ਤੇ ਪਰਖ ਹੁੰਦੀ। ਹੁਣ ਪੁਰਾਣੀਆਂ ਗੱਲਾਂ ਤੇ ਐ ਨੀ ਵੀ ਉੱਤੋਂ ਉੱਤਰ ਕੇ ਕੋਈ ਆਊਗਾ ਤੁਹਾਡੀ ਪਰਖ ਕਰੂਗਾ, ਹੁਣ ਤੇ ਮਿੰਟ ਮਿੰਟ ਤੇ ਪਰਖ ਹੁੰਦੀ। ਗਲੀ ਜਾਂਦਿਆਂ ਉੱਥੇ 500 ਦਾ ਨੋਟ ਡਿੱਗਾ ਹੋਵੇ ਉੱਥੇ ਪਰਖ ਹੋ ਜਾਂਦੀ, ਕਈ ਬੇਈਮਾਨ ਹੋ ਜਾਂਦੇ। ਹੁਣ ਅਗਲੀਆਂ ਗੱਲਾਂ ਨੀ ਵੀ ਉੱਤੋਂ ਉੱਤਰ ਕੇ ਕੋਈ ਥੱਲੇ ਆਊਗਾ, ਹੁਣ ਤੇ ਮਿੰਟ ਮਿੰਟ ਤੇ ਪਰਖ ਹੁੰਦੀ। ਸੰਗਤ ਆਈ ਬਹੁਤ ਜ਼ਿਆਦੀ, ਮੀਂਹ ਪੈਣ ਲੱਗ ਪਿਆ, ਲੰਗਰ ਵਾਸਤੇ ਬਾਲਣ ਨਹੀਂ, ਘਰ ਦੇ ਬਾਲੇ, ਘਰ ਦੀਆਂ ਚਗਾਠਾਂ ਵੱਢ ਕੇ ਪੁੱਟ ਕੇ ਚੁੱਲ੍ਹਿਆਂ ਚ ਡਾਹ ਕੇ ਲੰਗਰ ਤਿਆਰ ਕਰ।
ਕਿਉਂ ਗੁਰਬਾਣੀ ਕਹਿੰਦੀ ਹੈ, ਭਾਈ ਗੁਰਦਾਸ ਕਹਿੰਦਾ ਹੈ, ਸਾਧ ਸੰਗਤ ਵੱਡੀ ਵਡਿਆਈ। ਸਭ ਤੋਂ ਵੱਡੀ ਵਡਿਆਈ ਸੰਗਤ ਵਿੱਚ, ਇੱਕ ਸਿੱਖ ਦੋਏ ਸਾਧ ਸੰਗ ਪੰਜੀ ਪਰਮੇਸ਼ਰ। ਕੱਲਾ ਸਿੱਖਾ ਦੋ ਰਲ ਜਾਣ ਸਾਧ ਸੰਗ, ਜਿੱਥੇ ਪੰਜ ਇਕੱਠੇ ਹੋ ਜਾਣ ਉੱਥੇ ਰੱਬ। ਤੇ ਤੁਸੀਂ ਕਿੰਨੇ ਕੁ ਬੈਠੇ ਇੱਥੇ ਮੈਨੂੰ ਨੀ ਪਤਾ। ਸੰਤ ਕੌਣ? ਅੱਜ ਕੱਲ ਸੰਤਾਂ ਦੀ ਬੜੀ ਨਿੰਦਿਆ ਕਰਦੇ ਆ। ਸੰਤਾਂ ਨੂੰ ਕੀ ਗੁੱਸਾ ਕਰਨਾ ਚਾਹੀਦਾ, ਉਹ ਤੇ ਗੁਰੂ ਨੂੰ ਨੀ ਛੱਡਦੇ ਪਏ। ਉਹ ਕਹਿੰਦੇ ਦਸਵੇਂ ਪਾਤਸ਼ਾਹ ਨੇ ਤਿੰਨ ਵਿਆਹ ਕਿਉਂ ਕਰਾਏ? ਮੀਰੀ ਪੀਰੀ ਦੇ ਮਾਲਕ ਨੇ ਤਿੰਨ ਵਿਆਹ ਕਿਉਂ ਕਰਾਏ? ਉਹ ਤੇ ਗੁਰੂ ਗ੍ਰੰਥ ਸਾਹਿਬ ਨੂੰ ਨੀ ਛੱਡਦੇ ਪਏ। ਉਹ ਕਹਿੰਦੇ ਭਗਤ ਬਾਣੀ ਜਿਹੜੀ ਵਿੱਚ ਲਿਖੀ ਇਹ ਕੱਢਣੀ ਚਾਹੀਦੀ ਹੈ ਵਿੱਚ। ਦਸਮ ਗ੍ਰੰਥ ਤੇ ਬੜੀ ਦੂਰ ਦੀ ਗੱਲ, ਉਹ ਤੇ ਗੁਰੂ ਗ੍ਰੰਥ ਸਾਹਿਬ ਨੂੰ ਮੰਨ ਕੇ ਰਾਜੀ ਨੇ। ਸੰਤ ਕੌਣ ਆ? ਇੱਥੇ ਧਿਆਨ ਦਿਓ ਥੋੜਾ ਜਿਹਾ। ਸੰਤੋ ਆ ਬਾਣੀ ਮੁਤਾਬਕ ਆਪਣਾ ਵਿਗਾਰ ਬਿਰਾਨਾ ਸੰਤ, ਆਪਦਾ ਨੁਕਸਾਨ ਹੁੰਦਾ ਹੋ ਜਾਣ ਦੇ, ਪਰ ਦੂਜੇ ਦਾ ਨੁਕਸਾਨ ਨਹੀਂ ਹੋਣ ਦੇ। ਤਿੰਨ ਤਰ੍ਹਾਂ ਦੇ ਬੰਦੇ ਹੁੰਦੇ ਦੁਨੀਆਂ ਚ। ਇੱਕ ਤੇ ਉਹ ਹੁੰਦੇ ਨੇ ਜਿਹੜੇ ਸਿਰਫ ਆਪਣਾ ਮਤਲਬ ਵੇਖਦੇ, ਉਹ ਸਭ ਤੋਂ ਨੀਚ ਬੰਦੇ ਹੁੰਦੇ। ਇੱਕ ਹੁੰਦੇ ਵਿਚਕਾਰ ਦੇ, ਜੇ ਤੂੰ ਮੇਰਾ ਸਵਾਰ ਮੈਂ ਤੇਰਾ ਸਵਾਰਾਂ, ਉਹ 50-50 ਹੁੰਦੇ, ਜਿਹਨੂੰ ਵਿਦਵਾਨ ਕਹਿੰਦੇ ਮੱਧਮ ਵਿਚਕਾਰਲਾ। ਇੱਕ ਹੁੰਦੇ ਨੇ ਮੇਰਾ ਜਾਂਦਾ ਜਾਣਦੇ ਪਰ ਅਗਲੇ ਦਾ ਨਹੀਂ ਵਿਗੜਨਾ ਚਾਹੀਦਾ, ਉਹ ਸੰਤ ਲੋਕ ਹੁੰਦੇ। ਸੰਤ ਕਹਾਉਣਾ ਬੜਾ ਸੌਖਾ ਵਾ। ਸੰਤ ਦੀ ਅਵਸਥਾ ਕੀ ਹੈ? ਆਪਦਾ ਜਾਂਦਾ ਜਾਣਦੇ, ਆਪਦਾ ਮਰਦਾ ਮਰਨ ਦੇ, ਪਰ ਦੂਜੇ ਦਾ ਨਹੀਂ ਮਰਨਾ ਚਾਹੀਦਾ। ਦਸਵੇਂ ਪਾਤਸ਼ਾਹ ਨੂੰ ਨੀ ਤੁਸੀਂ ਦੇਖਦੇ? ਸਾਰੇ ਜਾਂਦੇ ਜਾਣਦੇ, ਔਰ ਸਿੱਖ ਰਹਿਣੇ ਚਾਹੀਦੇ, ਤੁਸੀਂ ਰਹਿਣੇ ਚਾਹੀਦੇ। ਅੱਜ ਠੀਕ ਹੈ ਵੱਖਰੀ ਗੱਲ, ਤੁਸੀਂ ਦਾੜੀਆਂ ਕੱਟਦੇ ਕੇਸ ਕੱਟਦੇ ਵੱਖਰੀ ਗੱਲ। ਤਾਂ ਮਾਤਾ ਜੀ ਨੂੰ ਬੜਾ ਗੁੱਸਾ ਆਇਆ, ਕਹਿੰਦੀ ਵੇ ਵੀਰ ਸਿਆਂ, ਇਹ ਤੇਰਾ ਬਣਾਇਆ ਨੀ ਜਿਹੜਾ ਜਾੜਦਾ ਵਾ, ਇਹ ਸਾਡਾ ਬਣਿਆ ਤਾਂ ਜਾੜਦਾ। ਆਪ ਜੇ ਤੂੰ ਘਰ ਬਣਾਇਆ ਹੁੰਦਾ ਤੇ ਫੇਰ ਜਾੜ ਕੇ ਦਿਖਾਉਂਦਾ, ਜਾ ਦਫਾ ਹੋ ਜਾ ਘਰੋਂ ਨਿਕਲ ਜਾ। ਹੁਣ ਉਹ ਕਿਹੜਾ ਕੱਲੇ ਕੱਲੇ ਸੀ, ਹੋਰ ਭਰਾ ਵੀ। ਸੰਤਾਂ ਦੇ ਮਨ ਉੱਤੇ ਬੜੀ ਸੱਟ ਲੱਗੀ ਵੀ ਸਾਰਾ ਸੰਸਾਰ ਆਪਣੇ ਮਤਲਬ ਵਾਸਤੇ ਬੱਝਾ। ਹਰ ਸੰਤ ਦੀ ਜ਼ਿੰਦਗੀ ਚ ਇੱਕ ਘਟਨਾ ਹੁੰਦੀ ਜਿਹੜੀ ਜੀਵਨ ਬਦਲਦੀ ਹੋਈ। ਬਾਣੀ ਸਾਨੂੰ ਜਗ੍ਹਾ ਜਗ੍ਹਾ ਸਾਵਧਾਨ ਕਰਦੀ ਹੈ ਕਿ ਸੱਜਣਾ, ਜਿੰਨੇ ਵੀ ਤੇਰੇ ਪਰਿਵਾਰ ਦੇ ਮੈਂਬਰ ਨੇ ਸਭ ਆਪਣੇ ਮਤਲਬ ਕਰਕੇ ਜੁੜੇ ਨੇ, ਉਦਾਂ ਕੋਈ ਤੇਰਾ ਨਹੀਂ। ਮੈਂ ਮਾਫ ਕਰਿਓ, ਕੋਈ ਰਿਸ਼ਤੇਦਾਰ ਨਹੀਂ ਹੈ, ਕੋਈ ਆਪਣਾ ਨਹੀਂ, ਸੁੱਖ ਆਪਣਾ ਬਸ। ਘਰ ਵਾਲੀ ਨੀ ਪਿਆਰੀ, ਘਰ ਵਾਲੀ ਤੋਂ ਮਿਲਣ ਵਾਲਾ ਸੁੱਖ ਪਿਆਰਾ। ਮਕਾਨ ਨੀ ਪਿਆਰਾ, ਮਕਾਨ ਤੋਂ ਮਿਲਣ ਵਾਲਾ ਸੁੱਖ ਪਿਆਰਾ। ਪੁੱਤ ਨੀ ਪਿਆਰਾ, ਪੁੱਤ ਤੋਂ ਮਿਲਣ ਵਾਲਾ ਸੁੱਖ ਪਿਆਰਾ ਵਾ। ਇਸ ਕਰਕੇ ਸਾਰੀ ਦੁਨੀਆ ਸੁੱਖ ਚਾਹੁੰਦੀ ਹੈ। ਜੇ ਉਹ ਮਕਾਨ ਤੋਂ ਮਿਲਦਾ ਤੇ ਕੋਠੀ ਬਣਾਉਂਦੇ ਆ, ਜੇ ਬੱਚਿਆਂ ਤੋਂ ਮਿਲਦਾ ਨਿਆਣੇ ਜੰਮਦੇ ਆ, ਜੇ ਵਿਆਹ ਤੋਂ ਮਿਲਦਾ ਇਹ ਵਿਆਹ ਕਰਾਉਂਦੇ ਆ, ਜੇ ਕੱਪੜਿਆਂ ਤੋਂ ਮਿਲਦਾ ਇਹ ਕੱਪੜੇ ਪਾਉਂਦੇ ਆ, ਤੇ ਜੇ ਗਰਮੀ ਚ ਏਸੀ ਤੋਂ ਮਿਲਦਾ ਤੇ ਏਸੀ ਲਾਉਂਦੇ। ਕੋਈ ਕੁਝ ਕਿਸੇ ਨੂੰ ਪਿਆਰਾ ਨੇ, ਸਭਨਾਂ ਨੂੰ ਆਪਣਾ ਸੁੱਖ ਪਿਆਰਾ। ਜ਼ਿੰਦਗੀ ਤੇ ਸੱਟ ਵੱਜੀ। ਸੰਤਾਂ ਬਾਰੇ ਸੁਣਿਆ ਸੀ, ਫੌਜ ਦੇ ਵਿੱਚ ਇੱਕ ਬ੍ਰਹਮ ਗਿਆਨੀ ਸੰਤ ਆ, ਰਾਵਲ ਪਿੰਡੀ ਵਿੱਚ ਰਹਿੰਦਾ ਸੰਤ ਭਾਗ ਸਿੰਘ।
ਉੱਥੇ ਚਲੇ ਗਏ। ਉਹ ਪੂਰੇ ਸੰਤ ਸੀ, ਉਹ ਰੋਟੀਆਂ ਖਵਾਉਣ ਵਾਲੇ ਸੰਤ ਨਹੀਂ ਸੀ, ਉਹ ਕੰਮ ਲੈਣ ਵਾਲੇ ਸੰਤ ਨਹੀਂ ਸੀ, ਉਹ ਕੱਪੜੇ ਪਵਾਉਣ ਵਾਲੇ ਸੰਤ ਨਹੀਂ ਸੀ, ਉਹ ਜ਼ਿੰਦਗੀ ਬਣਾਉਣ ਵਾਲੇ ਸੰਤ ਸੀ, ਸ਼ਕਤੀਆਂ ਦੇ ਮਾਲਕ ਸੀ। ਉਹਨਾਂ ਫਿਰ ਹੀਰੇ ਨੂੰ ਤਰਾਸ਼ਿਆ ਤੇ ਤਰਾਸ਼ ਕੇ ਫਿਰ ਉਹਨਾਂ ਨੇ ਬਾਬਾ ਸਾਹਿਬ ਸਿੰਘ ਬੇਦੀ ਜੀ ਕੋਲ ਉਹਨਾਂ ਸਾਹ ਭੇਜ ਦਿੱਤਾ, ਹਿਮਾਚਲ ਪ੍ਰਦੇਸ਼ ਵਿੱਚ ਉਹਨਾਂ ਸਾਹ। ਬਾਬਾ ਸਾਹਿਬ ਸਿੰਘ ਬੇਦੀ ਏਡੇ ਸਖਤ ਸੀ, ਏਡੇ ਮਰਿਆਦਾ ਪੁਰਸ਼ੋਤਮ ਸੀ। ਬਾਣੀ ਕਹਿੰਦੀ ਸੰਤੋ ਆ ਜਿਹੜਾ ਇੱਕ ਇੱਕ ਸਾਹ ਦਾ ਧਿਆਨ ਰੱਖਦਾ, ਇੱਕ ਇੱਕ ਸਾਹ ਦਾ, ਜਿਨ੍ਹਾਂ ਸਾਸ ਗ੍ਰਾਸ ਨਾ ਵਿਸਰੇ ਹਰ ਨਾਮਾ ਮਨ ਮੰਤ, ਧਨ ਸੇਈ ਨਾਨਕਾ ਪੂਰਨ ਸੋਈ ਸੰਤ। ਇੱਕ ਇੱਕ ਸਾਹ ਦਾ ਧਿਆਨ ਰੱਖਣਾ, ਤੇ ਅਸੀਂ ਅਸੀਂ ਤੇ ਬੁੱਲੇ ਲੁੱਟਦੇ ਆ, ਜੇ ਟੀਵੀ ਵੇਖਣ ਲੱਗ ਪਏ ਤੇ ਪਤਾ ਨਹੀਂ ਚਾਰ ਚਾਰ ਘੰਟੇ ਉਹਦਾ ਹੀ ਮੂੰਹ ਵੇਖੀ ਜਾਈਦਾ, ਜੇ ਗੱਲਾਂ ਮਾਰਨ ਲੱਗ ਪਏ ਤੇ ਸਾਰੀ ਦਿਹਾੜੀ ਉੱਥੇ ਬੋਰਡ ਦੇ ਥੱਲੇ ਬੈਠਿਆਂ ਹੀ ਪਿੰਡਾਂ 'ਚ ਲੰਘ ਜਾਂਦੀ, ਜੇ ਤਾਸ਼ ਖੇਡਣ ਲੱਗ ਪਏ ਤੇ ਸਾਰੀ ਦਿਹਾੜੀ ਉਹੋ ਹੀ ਖੇਡੀ ਜਾਣੀ। ਬਾਬਾ ਸਾਹਿਬ ਸਿੰਘ ਬੇਦੀ ਬੜੇ ਸਖਤ ਸੀ। ਉਹ ਦੋ ਪ੍ਰਸ਼ਾਦੇ ਤੇ ਇੱਕ ਦਾਲ ਦੀ ਬਾਟੀ, ਇੰਨੀ ਕੁ ਦਾਲ 24 ਘੰਟਿਆਂ 'ਚ ਦਿੰਦੇ ਸੀ, ਉਹ ਹੀ ਖਾਣੀ ਪੈਣੀ ਹੈ, ਬਾਕੀ ਸਾਰੀ ਦਿਹਾੜੀ ਸੇਵਾ ਜਾਂ ਸਿਮਰਨ ਕਰਨਾ ਪੈਣਾ। ਜਿਵੇਂ ਭਾਈ ਗੁਰਦਾਸ, ਇੱਕ ਗੱਲ ਚੇਤੇ ਰੱਖਿਓ, ਬਿਨਾਂ ਮਿਹਨਤ ਤੋਂ ਕੁਝ ਨਹੀਂ ਮਿਲਦਾ ਜ਼ਿੰਦਗੀ 'ਚ, ਜੇ ਮਿਲੂਗਾ ਤੇ ਚਲਿਆ ਜਾਵੇ। ਭਾਈ ਗੁਰਦਾਸ ਸਾਹਿਬ ਨੇ ਇੱਕ ਗੱਲ ਬੜੀ ਕਮਾਲ ਦੀ ਕਹੀ, ਕਹਿੰਦੇ ਜਿਹਦੀ ਮਣਿਆਦ ਵਧਾਉਣੀ ਆ ਨਾ, ਉਹਨੂੰ ਤਾ ਬੜਾ ਝੱਲਣਾ ਪਵੇਗਾ, ਜਿਹਦੀ ਕੀਮਤ ਵਧਾਉਣੀ ਹੈ ਉਹਨੂੰ ਤਾ ਬੜਾ ਝੱਲਣਾ ਪੈਂਦਾ। ਸੰਤਾਂ ਦੀ ਮਣਿਆਦ ਕਿੰਨੀ ਹੈ ਮਹਾਰਾਜ ਕਹਿੰਦੇ, ਧਰਤੀ ਖਤਮ ਹੋ ਜਾਊਗੀ, ਤਾਰੇ ਟੁੱਟ ਕੇ ਡਿੱਗ ਪੈਣਗੇ, ਸਮੁੰਦਰ ਸੁੱਕ ਜਾਣਗੇ, ਸੂਰਜ ਬੁੱਝ ਜਾਵੇਗਾ, ਪਰ ਸਾਧ ਦਾ ਬਚਨ ਦੁਨੀਆਂ ਤੇ ਰਹੇਗਾ। ਸਤਿਗੁਰੂ ਦਾ ਬਚਨ ਹੈ ਮਾਈ ਸੱਤ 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 ਹਰ, ਸੱਤ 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 ਸਾਧਾਂ, ਬਚਨ ਗੁਰੂ ਜੋ ਪੂਰੇ ਕਹਿਓ, ਮੈਂ ਸ਼ੀਖ ਗਾਂਠਰੀ ਵਾਧਾ, ਗਿਰ ਵਸਦਾ ਜਲ ਪਵਨ ਜਾਏਗੋ, ਇੱਕ ਸਾਧ ਬਚਨ ਅਟਲਾ। ਗੁਰਬਾਣੀ ਕਹਿੰਦੀ ਸਾਧ ਦੀ ਮਣਿਆਦ ਕਿੰਨੀ ਆ, ਨਾਮ ਰਹਿਓ ਸਾਧੂ ਰਹਿਓ ਰਹਿਓ, ਗੁਰ ਗੋਬਿੰਦ ਕਹੋ ਨਾਨਕ, ਇਹ ਜਗਤ ਮੈਂ ਕਿਨ ਜਪਿਓ ਗੁਰਮਨ। ਬਾਕੀ ਸਭ ਚਲੇ ਜਾਣਗੇ, ਸੰਤ ਰਹੇਗਾ। ਆਪਣੇ ਬਜ਼ੁਰਗ ਇਸ ਪਿੰਡ ਦੇ, ਉਹ ਵੀ ਇਹ ਮੇਲਾ ਮਨਾਉਂਦੇ ਸੀ, ਉਹਨਾਂ ਦੇ ਵੱਡੇ ਵੀ ਮਨਾਉਂਦੇ ਸੀ, ਤੁਸੀਂ ਵੀ ਮਨਾਓਗੇ, ਤੁਹਾਡੇ ਬੱਚੇ ਵੀ ਮਨਾਉਣਗੇ। ਇਹ ਸਾਧ ਉੱਥੇ ਦਾ ਉੱਥੇ ਰਹੂਗਾ, ਪਰ ਆਪਾਂ ਖਤਮ ਹੁੰਦੇ ਜਾਵਾਂਗੇ। ਏਡੀ ਵੱਡੀ ਮਣਿਆਦ ਆ ਸੰਤ, ਆ ਡੇਟ ਲਿਖੀ ਹੁੰਦੀ ਨਾ ਦਵਾਈ ਤੇ, ਐਕਸਪਾਇਰ ਹੋ ਗਈ ਜੀ, ਹੁਣ ਇਹ ਖਾਣ ਯੋਗ ਨਹੀਂ, ਇਹਨਾਂ ਦੀ ਕੋਈ ਡੇਟ ਨਹੀਂ, ਇਹ ਦੁਨੀਆ ਜਿੰਨਾ ਚਿਰ ਰਹੂ ਉਨਾ ਚਿਰ ਰਹਿਣਾ। ਪਰ ਸ਼ਰਤ ਇਹ ਹੈ ਮਿਹਨਤ, ਸ਼ਰਤ ਇਹ ਹੈ ਤਾ ਕਿੰਨਾ ਕੁ ਚੱਲਦਾ, ਸੇਵਾ ਕਿੰਨੀ ਕੁ ਕਰਦਾ। ਤੁਹਾਨੂੰ ਮੈਂ ਇੱਕ ਸੌਖੀ ਜੀ ਰਸੋਈ ਦੀ ਉਦਾਹਰਣ ਦਿੰਦਾ, ਦੁੱਧ ਦੀ ਮਣਿਆਦ ਕਿੰਨੀ ਹੈ। ਆ ਫਰਿੱਜਾਂ ਨੂੰ ਨਾ ਵਿੱਚ ਲਿਆਇਓ, ਵੱਧ ਤੋਂ ਵੱਧ ਇੱਕ ਦਿਨ, ਸਿਆਲਾਂ ਚ ਦੋ ਦਿਨ, ਦੁੱਧ ਤੋਂ ਬਣ ਗਿਆ ਦਹੀਂ ਉਹਦੀ ਮਣਿਆਦ ਕਿੰਨੀ ਹੈ, ਚਾਰ ਦਿਨ ਜਾਂ ਦੋ ਦਿਨ। ਦਹੀਂ ਤੋਂ ਬਣ ਗਿਆ ਮੱਖਣ,
ਮਣਿਆਦ ਕਿੰਨੀ ਹਫ਼ਤਾ ਤੇ ਜਦੋਂ ਉਹ ਤੋਂ ਘਿਓ ਬਣ ਗਿਆ ਭਾਵੇਂ 100 ਸਾਲ ਰੱਖੀ ਛੱਡ। ਗੱਲ ਤੇ ਆ ਸੱਜਣਾ ਤੂੰ ਸੇਵਾ ਤਾ ਕਿੰਨਾ ਕੁ ਚੱਲਦਾ, ਤੇਰਾ ਜਪ ਤਪ ਕਿੰਨਾ ਕ, ਤੂੰ ਬਾਣੀ ਕਿੰਨੀ ਕੁ ਪੜ੍ਹਦਾ ਵਾ, ਤੂੰ ਸੇਵਾ ਕਿੰਨੀ ਕੁ ਕਰਦਾ ਤਾ ਵੇਖਾਂਗੇ। ਸ਼ਕਲ ਤਾਂ ਨਹੀਂ ਨਾ ਵੇਖਣੀ, ਫਿਰ ਤੁਸੀਂ ਆ ਜਾਓ ਆ ਗੰਨੇ ਵੱਲ ਆ ਜਾਓ, ਗੰਨਾ ਰੋ ਕਿੰਨੀ ਕੁ ਮਣਿਆਦ ਆ, ਖੰਡ ਦੀ ਕਿੰਨੀ ਮਣਿਆਦ ਆ, ਸ਼ੱਕਰ ਬਣ ਗਈ ਹੋਰ ਵੱਧ ਗਈ, ਜਿੱਦਣ ਗੁੜ ਬਣ ਗਿਆ ਭਾਵੇਂ 100 ਸਾਲ ਰੱਖ, ਜਿੱਦਣ ਸ਼ਹਿਦ ਬਣ ਗਿਆ ਮੱਖੀਆਂ ਦਾ ਭਾਵੇਂ 100 ਸਾਲ ਰੱਖ। ਲੋਹੇ ਦੀ ਬੜੀ ਮਣਿਆਦ ਆ, ਚਾਂਦੀ ਦੀ ਵੀ ਹੈ, ਸੋਨੇ ਦੀ ਵੀ ਹੈ, ਪਰ ਜਿੱਦਣ ਹੀਰਾ ਬਣ ਗਿਆ 1000 ਸਾਲ ਰੱਖ। ਗੱਲ ਤੇ ਆ ਤਾ ਝੱਲਣ ਦੀ, ਬਾਬਾ ਸਾਹਿਬ ਸਿੰਘ ਬੇਦੀ ਨੇ ਉਹ ਸੇਵਾ ਕਰਾਈ ਆ ਜਿਹੜੀ ਆਮ ਬੰਦਾ ਕਰ ਨਹੀਂ ਸਕਦਾ, ਜਿਹਨੂੰ ਭਾਈ ਗੁਰਦਾਸ ਕਹਿੰਦੇ ਮੁਰਦਾ ਹੋਏ ਮਰੀਦ ਨਾ ਗੱਲੀਓ, ਜਿਹਨੂੰ ਭਾਈ ਗੁਰਦਾਸ ਕਹਿੰਦੇ ਜੈਸੇ ਧੋਬੀ ਸਾਬਣ ਲਗਾਏ ਪੀਟੇ ਪਾਥਸ, ਗੰਦੇ ਕੱਪੜੇ ਦੀ ਮੈਲ ਕੱਢਣ ਵਾਸਤੇ ਬੜੀਆਂ ਕਹਿੰਦੇ ਮੁੱਕੀਆਂ ਮਾਰਨੀਆਂ ਪਈਆਂ, ਬੜਾ ਮਲਣਾ ਪਿਆ। ਜਿਹਨੂੰ ਭਾਈ ਗੁਰਦਾਸ ਕਹਿੰਦੇ ਜੈਸੇ ਤੋਂ ਸੁਨਾਰ ਬਾਰੰਬਾਰ ਗਾਰ ਗਾਰ ਢਾਰ ਢਾਰ, ਜਿਵੇਂ ਸੁਨਾਰਿਆ ਸੁਨਾਰ ਚਾਮੀ ਕਰ ਵੀ ਕਹਿ ਦਿੰਦੇ, ਵਾਰੀ ਵਾਰੀ ਸੋਨੇ ਨੂੰ ਤਾ ਦਈ ਜਾਂਦਾ। ਜਿੱਦਣ ਬਾਬਾ ਵੀਰ ਸਿੰਘ 12 ਬੰਨੀ ਦਾ ਸ਼ੁੱਧ ਹੋਇਆ ਨਾ, ਫਿਰ ਉਦਣ ਫਿਰ ਬਾਬੇ ਸਾਹਿਬ ਸਿੰਘ ਦੇ ਟੱਬਰ ਨੇ ਪੁੱਛਿਆ ਮਹਾਰਾਜ ਕੋਈ ਸਾਨੂੰ ਵੀ ਦਿਓ, ਕਹਿੰਦੇ ਲੈ ਗਿਆ ਜੋ ਲੈਣਾ ਸੀ ਵੀਰ ਸੋਂ ਲੈ ਗਿਆ, ਲੁੱਟ ਕੇ ਲੈ ਗਿਆ, ਕਹਿੰਦੇ ਦਿਨ ਦਿਹਾੜੇ ਜੋ ਸੀ ਲੈ ਗਿਆ। ਉਥੋਂ ਥਾਪੀ ਲੈ ਕੇ ਬਾਬੇ ਵੀਰ ਸਿੰਘ ਨੇ ਫਿਰ ਨਰੰਗਾਬਾਦ ਆਣ ਕੇ ਡੇਰਾ ਬੰਨਿਆ, ਉਸ ਡੇਰੇ ਦਾ ਨਾਂ ਰੱਖਿਆ ਸੰਤਪੁਰਾ। ਬਾਬੇ ਵੀਰ ਸਿੰਘ ਦੇ ਡੇਰੇ ਦਾ ਨਾਂ ਸੀ ਸੰਤਪੁਰਾ। ਸੰਤ ਦਾ ਨਾਂ ਸੁਣ ਕੇ ਅੱਜ ਕੱਲ ਕਥਾ ਵਾਚਕਾਂ ਨੂੰ ਅੱਗ ਲੱਗ ਜਾਂਦੀ, ਉਹਨਾਂ ਨਾਂ ਰੱਖਿਆ ਸੰਤਪੁਰਾ ਡੇਰਾ ਬਾਬਾ ਵੀਰ ਸਿੰਘ ਨਰੰਗਾਪੁਰ। 4500 ਬੰਦਾ ਰੋਜ਼ ਦਾ ਲੰਗਰ ਖਾਂਦਾ, 1200 ਪੈਦਲ, 3000 ਘੋੜ ਸਵਾਰ ਉਹਦੀ ਤਾਬਿਆ ਰਹਿੰਦਾ ਸੀ। ਬਾਬਾ ਜੀ ਬੈਠੇ, ਬਾਬਾ ਪ੍ਰੇਮ ਸਿੰਘ ਜੀ, ਆ ਦਲ ਸਾਂਭਣਾ ਕਿੱਡਾ ਔਖਾ ਵਾ, ਆਪੇ ਮਹਾਰਾਜ ਕੰਮ ਚਲਾਈ ਜਾਂਦਾ, ਜੇ ਤਨਖਾਹਾਂ ਦੇ ਰੱਖਣਗੇ ਤੇ ਫਿਰ ਤਾਂ ਨਹੀਂ ਚੱਲੂ ਬਹੁਤਾ ਚਿਰ। ਇੱਕ ਦਲ ਸਾਂਭਣਾ ਕਿੱਡਾ ਔਖਾ, 3000 ਘੋੜ ਸਵਾਰ ਬਿਨਾਂ ਤਨਖਾਹ ਤੋਂ ਸੇਵਾ ਚ ਰਹਿੰਦਾ, 12000 ਸੇਵਾਦਾਰ ਵੈਸੇ ਪੈਦਲ ਸੂਰਮਾ ਰਹਿੰਦਾ, ਵਾਹਿਗੁਰੂ 1200, 3000 ਘੋੜ ਸਵਾਰ, 4500 ਦੇ ਕਰੀਬ ਰੋਜ਼ ਸੰਗਤ ਲੰਗਰ ਖਾਂਦੀ ਸੀ, ਐਸਾ ਉਹ ਸੰਤ ਸੀ। ਧੰਨ ਬਾਬਾ ਵੀਰ ਸਿੰਘ ਜੀ ਮਹਾਰਾਜ, ਬਰਕਤਾਂ ਦੇ ਮਾਲਕ, ਸ਼ਕਤੀਆਂ ਦੇ ਮਾਲਕ। ਇੱਕ ਵਾਰੀ ਸੁਲਤਾਨਪੁਰ ਸਾਹਿਬ ਗਏ, ਉਥੋਂ ਦੇ ਮਹੰਤ ਨੇ ਨਾ ਆਣ ਕੇ ਪੁੱਛਿਆ ਕੱਖ ਨਾ, ਰਸਤ ਪਾਣੀ ਕੁਝ ਵੀ, ਸੰਤਾਂ ਨੂੰ ਆਖਿਆ ਮਹਾਰਾਜ ਉਹ ਤੇ ਪੁੱਛਦਾ ਪਛਦਾ ਹੀ ਕੁਛ ਨਹੀਂ ਹੈ। ਸੰਤ ਕਹਿੰਦੇ ਜਿਹੜਾ ਪਹਾੜ ਤੇ ਚੜਿਆ ਹੋਵੇ ਨਾ, ਉਹਨੂੰ ਦੂਜੇ ਸਾਰੇ ਕੀੜੇ ਮਕੌੜੇ ਜਾਪਦੇ ਹੁੰਦੇ। ਇਹ ਕਹਿੰਦੇ ਮੰਤੀ ਦੇ ਪਹਾੜ ਤੇ ਚੜਿਆ ਨਾ, ਇਹ ਪ੍ਰਧਾਨ ਜੀ ਬਣਿਆ, ਇਹਨੂੰ ਦੂਜੇ ਸਾਧ ਨਹੀਂ ਦਿਖਦੇ ਹੁਣ, ਕਹਿੰਦੇ ਛੇਤੀ ਲੈ ਜਾਂਦੇ ਹੁੰਦੇ ਥੱਲੇ, ਜਿਵੇਂ ਜਿਵੇਂ ਤਾਂ ਨੂੰ ਚੜੀ ਜਾਂਦਾ ਬੰਦਾ, ਲੋਕ ਕੀੜੇ ਮਕੌੜੇ ਦੇਖਦੇ ਹੈ, ਜਿਵੇਂ ਜਿਵੇਂ ਠਾ ਆਈ ਜਾਂਦਾ ਘਰਾਂ ਦੇ ਕੱਦ, ਪਰਿਵਾਰਾਂ ਦੇ ਕੱਦ, ਬੰਦੇ ਬੜੇ ਵੱਡੇ ਦੇਖਦੇ। ਐਸੇ ਮਹਾਂਪੁਰਖ ਸੀ,
ਦਮਦਮਾ ਸਾਹਿਬ ਬਣਾਉਣ ਲੱਗੇ, ਕਹਿੰਦੇ ਜਿਹੜੀ ਮਾਈ ਪੰਜ ਇੱਟਾਂ ਘਰੋਂ ਪਕਾ ਕੇ ਲਿਆਊਗੀ, ਰੱਬ ਉਹਨੂੰ ਦੁੱਧ ਦਊਗਾ, ਪੁੱਤ ਦਊਗਾ, ਜੋ ਮੰਗੂਗਾ ਦਊਗਾ। 365 ਕੇ 360 ਉਹਨਾਂ ਦੇ ਦਮਦਮੇ ਅੰਮ੍ਰਿਤਧਾਰੀ ਤਿਆਰ ਪੁਰ ਤਿਆਰ। ਇੱਕ ਸਿੱਖ ਨੇ ਬੇਨਤੀ ਕੀਤੀ, ਬਾਬਾ ਜੀ ਚਰਨ ਧੂੜ ਦੋ। ਕਹਿੰਦੇ ਮੇਰੀ ਚਰਨ ਧੂੜ ਚ ਕੱਖ ਨਹੀਂ ਹੈਗਾ, ਜੋ ਹੈ ਗੁਰੂ ਗ੍ਰੰਥ ਸਾਹਿਬ ਚ ਹੈ, ਉੱਥੋਂ ਜਾ ਕੇ ਲੈ। ਨਕਲੀ ਸਾਧ ਹੋਣ ਤੇ ਕਹਿਣਗੇ ਆ ਫੱਟ ਜੁੱਤੀ ਲਾ ਦੇਣਗੇ, ਲੈ ਝਾੜ ਲਾ ਚੰਗੀ ਤਰ੍ਹਾਂ। ਐਸੇ ਮਹਾਂਪੁਰਖ ਸੀ, ਅੰਮ੍ਰਿਤ ਛਕਾਉਂਦੇ ਸੀ, ਨਾਮ ਜਪਾਉਂਦੇ ਸੀ ਤੇ ਲੰਗਰ ਚਲਾਉਂਦੇ ਸੀ, ਇਹ ਉਹਨਾਂ ਦੀ ਮਰਿਆਦਾ ਸੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਅੱਗੇ ਵਾਸਤੇ ਸਾਰੀ ਸੰਗਤ ਨੇ ਸਮਤ ਬਖਸ਼ਣੀ ਜੀ। ਸਮਾਂ ਮੇਰਾ 5 ਮਿੰਟ ਉੱਪਰ ਹੋ ਗਿਆ ਹੈ, ਇਸ ਕਰਕੇ ਜਿੱਥੇ ਪ੍ਰਬੰਧਕ ਕਮੇਟੀ ਤੋਂ ਖਿਮਾ ਦਾ ਜਾਚ ਨਾਲ ਹੀ ਧੰਨਵਾਦ, ਉੱਥੇ ਸਾਰੀਆਂ ਸੰਗਤਾਂ ਦਾ ਧੰਨਵਾਦ, ਇਲਾਕਿਆਂ ਨਿਵਾਸੀ ਸੰਗਤਾਂ ਦਾ। ਔਰ ਇਸੇ ਤਰ੍ਹਾਂ ਸਤਿਕਾਰਯੋਗ ਬਾਬਾ ਜੀ ਬੈਠੇ ਨੇ ਸਟੇਜ ਤੇ, ਮਹਾਂਪੁਰਖ ਬਾਬਾ ਚਰਨ ਸਿੰਘ ਜੀ, ਬਾਬਾ ਪ੍ਰੇਮ ਸਿੰਘ ਜੀ। ਇੱਕ ਬੇਨਤੀ ਹੈ, 4 ਜੂਨ ਨੂੰ ਮੁੰਡੇ ਪਿੰਡ ਸੱਚਖੰਡ ਵਾਸੀ ਸੰਤ ਬਾਬਾ ਅਮਰਜੀਤ ਸਿੰਘ ਜੀ ਹੋਰਾਂ ਦੀ ਬਰਸੀ ਮਨਾਈ ਜਾਂਦੀ ਹੈ। ਆਪ ਸੰਗਤਾਂ ਅੱਗੇ ਵੀ 6 ਜੂਨ ਨੂੰ ਵੀ ਉੱਥੇ ਮਹਿਤੇ ਆਉਂਦੇ ਹੋ, ਇਸ ਨਗਰ ਚੋਂ ਸੰਗਤ ਜਾਂਦੀ ਹੈ, ਜਲੰਧਰ ਵੀ ਆਉਂਦੇ ਹੋ, ਉੱਥੇ ਵੀ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ ਜੀ। ਗੁਰੂ ਕਿਰਪਾ ਕਰੇ, ਮਹਾਂਪੁਰਖਾਂ ਦੇ ਜੀਵਨ ਵਿੱਚੋਂ ਇੱਕ ਵੀ ਗੱਲ ਸਾਡੇ ਹਿਰਦੇ 'ਚ ਵਸ ਜਾਵੇ, ਸਾਡਾ ਜੀਵਨ ਸਫਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਨੂੰ